ਸਾਲ ਬਾਅਦ ਜਾਮਨ ਖਾਣੇ ਚਾਹੀਦੇ ਆ। ਪੇਟ ਵਿੱਚ ਜਿਹੜਾ ਵਾਲ ਚਲਾ ਜਾਂਦਾ ਇਹ ਜਾਮਨ ਉਹ ਪੇਟ ਦੇ ਵਿੱਚ ਵਾਲ ਨੂੰ ਗਾਲ ਦਿੰਦੇ ਨੇ। ਇਸ ਵਾਸਤੇ ਮਿਹਦਾ ਸਾਫ਼ ਹੋ ਜਾਂਦਾ ਹੈ। ਵੈਸੇ ਵੀ ਮਿਹਦੇ ਵਾਸਤੇ ਬਹੁਤ ਅੱਛੀ ਚੀਜ਼ ਹੈ। ਅੱਜ ਅਸੀਂ ਲੈ ਕੇ ਜਾਵਾਂਗੇ ਜਾਮਨ, ਕੁਛ ਅਸੀਂ ਇੱਥੇ ਖਾਵਾਂਗੇ, ਬੱਚੇ ਖਾਣਗੇ ਇੱਥੇ। ਤੇ ਵੇਖੋ ਜਾਮਨ ਲੱਗੇ ਹੋਏ ਮਾਸ਼ਾਅੱਲਾ ਬਹੁਤ ਪਿਆਰੇ ਲੱਗਦੇ ਪਏ ਨੇ। ਜਾਮਨ ਦਾ ਦਰਖਤ ਵੀ ਵੈਸੇ ਹੀ ਟੁੱਟ ਜਾਂਦਾ ਹੈ। ਇਹ ਦੇਖੋ ਜਾਮਨ ਲੱਗੇ ਹੋਏ। ਇਹ ਅਸੀਂ ਉਹਨਾਂ ਨੂੰ ਬੱਚਿਆਂ ਨੂੰ ਕਿਹਾ ਕਿ ਸਾਨੂੰ ਤੋੜ ਕੇ ਦਿਓ, ਅਸੀਂ ਘਰ ਲੈ ਕੇ ਜਾਣੇ ਨੇ। ਉਹਨਾਂ ਨੇ ਸਾਨੂੰ ਤੋੜ ਕੇ ਦਿੱਤੇ ਨੇ। ਅਸੀਂ ਜਾਮਨ ਤੋੜ ਲਏ ਨੇ। ਤੋੜ ਕੇ ਤੇ ਉਹਨਾਂ ਨੂੰ ਕਹਿੰਦੇ ਆ ਕਿ ਸਾਨੂੰ ਦਿਓ, ਅਸੀਂ ਸਾਰਾ ਕੁਝ ਇੰਤਜ਼ਾਮ ਇੱਥੇ ਕਰਨਾ ਹੈ, ਇੱਥੇ ਹੀ ਅਸੀਂ ਖਾਣੇ ਆ। ਤੁਹਾਨੂੰ ਦਿਖਾਉਣਾ ਹੈ ਕਿ ਜਾਮਨ ਕਿਸ ਤਰ੍ਹਾਂ ਖਾਈਦੇ ਆ, ਨਮਕ ਲਾ ਕੇ ਕਿਵੇਂ ਖਰੀਦਾ। ਅਸੀਂ ਬੈਠੇ ਹਾਂ ਜਾਮਨ ਦੇ ਇੰਤਜ਼ਾਰ ਵਿੱਚ। ਜਾਮਨ ਆ ਰਹੇ ਨੇ। ਇਹ ਦੇਖੋ ਜਾਮਨ। ਅਸੀਂ ਉਹਨੂੰ ਕੁਛ ਇੱਥੇ ਹੀ ਖਾਵਾਂਗੇ ਜਾਮਨ ਨਮਕ ਲਗਾ ਕੇ, ਕੁਛ ਅਸੀਂ ਘਰ ਲੈ ਕੇ ਜਾਵਾਂਗੇ। ਅਸੀਂ ਨਮਕ ਵੀ ਲੈ ਕੇ ਆਏ ਹਾਂ, ਅਸੀਂ ਬਰਤਨ ਲੈ ਕੇ ਆਏ ਹਾਂ। ਥੋੜ੍ਹਾ ਜਿਹਾ ਨਮਕ ਲਾ ਕੇ ਇਹਨੂੰ ਫਿਰ ਅਸੀਂ ਇਹਨੂੰ ਇਸ ਤਰ੍ਹਾਂ ਨਮਕ ਲੱਗ ਗਿਆ ਤੇ ਨਰਮ ਹੋ ਜਾਣਗੇ, ਮਿੱਠੇ ਵੀ ਹੋ ਜਾਣਗੇ। ਜਾਮਨ ਦੇ ਦਾਗ ਜਿਹੜੇ ਨੇ ਕੱਪੜਿਆਂ 'ਤੇ ਲੱਗ ਜਾਣ ਤੇ ਉਤਰਦੇ ਨਹੀਂ ਹੁੰਦੇ। ਅਸੀਂ ਬੈਠ ਤਾਂ ਥੱਲੇ ਹੀ ਗਏ ਹਾਂ ਤੇ ਸਾਡੇ ਕੱਪੜਿਆਂ ਨੂੰ ਕਿਤੇ ਦਾਗ ਨਾ ਲੱਗ ਜਾਵੇ, ਇਹ ਵੀ ਅਸੀਂ ਖਿਆਲ ਕਰਨਾ ਹੈ। ਇਹ ਦੇਖੋ ਅਸੀਂ ਨਮਕ ਲਗਾ ਕੇ ਦਿੰਦੇ ਹਾਂ ਬੱਚਿਆਂ ਨੂੰ। ਬੱਚੇ ਬੈਠੇ ਨੇ ਚੁੱਪ ਕਰਕੇ ਇੰਤਜ਼ਾਰ 'ਚ। ਆ ਲਓ ਬਾਗ 'ਚ ਆਏ ਬੈਠੇ ਹਾਂ। ਬਹੁਤ ਅੱਛਾ ਲੱਗਦਾ ਪਿਆ ਸਾਨੂੰ ਬਾਗ ਦੇ ਵਿੱਚ ਆ ਕੇ ਜਾਮਨ ਖਾਣੇ, ਇੱਥੇ ਬਹਿ ਕੇ। ਸਾਲ ਬਾਅਦ ਜਾਮਨ ਆਉਂਦੇ ਨੇ, ਖਾਣੇ ਜ਼ਰੂਰ ਨੇ। ਤੁਸੀਂ ਲਓ, ਮਜ਼ੇ ਦੇ ਲੱਗ ਰਹੇ ਨੇ। ਤੇ ਬਾਗ ਤੁਸੀਂ ਦੇਖੋ, ਇਹ ਅੰਬਾਂ ਦਾ ਬਾਗ ਹੈ। ਇਹ ਜਾਮਨ, ਇਹ ਜਿਹੜਾ ਸਭ ਤੋਂ ਉੱਚਾ ਦਰਖਤ ਹੁੰਦਾ ਜਾਮਨ ਦਾ। ਸਾਡੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਅੱਲਾ ਹਾਫਿਜ਼।